देख तो रहे अंदर। वेलकम है जी थोड़ा एक नवे ब्लॉग दे विच ते अपनी उही रूटीन डेली वेले हैगे आ ओ फिरदा दूजा उधर है ना गड्डी चक्कन लगे जान लगे बाहर असि घूमे छुमिया रोटी असी खाधी नहीं ब्रेकफास्ट किया नहीं लंच असी करना लंच का टाइम हो गया ते भुख बड़ी लगी है अज का प्रोग्राम कुछ नहीं है रेगूलर ब्लॉग है ये जो डेली रूटीन जो कभी जो घूमने जाना हो आप कहीं बाहर जाने शॉपिंग या ग्रोसरी है ना उ क्योंकि मैं हैगा घर रेस्ट ता करके फिर इस ज़्यादा रेस्ट न ही मैं प्रेफरेंस दिना वा कि बी बहर घूमन फिरन ना है ना हूँ आप चलते हैं मार्केट मार्केट नहीं मतलब चलते हैं कि साडा हैगा एक प्रोग्राम उत्थे जाके फिर आप अगला कारोबार दिखाने माहौल दिखाने की बनता की नहीं बनता ठीक है जी हूँ गड्डी च बैठना फिर थोड़ा गड्डी च मिलदा मैं जान के बहुत दूर ओ हो गया मतलब के काम स्टार्ट राह दे विच खतरों के खिलाड़ी कुछ ना कुछ करते ही रहते हैं हाँ बंदे ने कर देना अपन क्लिप तुम दिखाती है खतरों के खिलाड़ी बंदे काम कर रहे थे बिल्डिंग दे विच डेली कोई ना कोई इन्होंने सप कटा पर बढ़िया गल है बिल्डिंग थोड़ी मेंटेन ही मेंटेनेंस तो रहती है अपनी बिल्डिंग की खासियत है मेंटेनेंस बहुत मेंटेनेंस पूरी बढ़िया चलती है तो गल हैगी ब्लॉग आप स्टार्ट कर लिया चलने असि मतलब काम आप धंधा से ठीक है कल वह लखा सदान दस रहा फेसबुक देखे सी तीन दिन हो गए चार दिन हो गए मोटर चलाई ना जवाक पढ़े लिखे हो समझ होगी पानी का लेवल दिखाया वीडियो ते जाके देखो लखे सधाने दे लाइव ते कल दी ओदी वीडियो आ उन्हें दिखाया भी एक मतलब मोटर चलती है उन्हें तीन चार दिन हो गए कंटिन्यू चलती और थोड़े दिन पहला उन्हें पराली साड़ी है बंदे ने है पहला तो उन्हें वह धरती का मतलब के खत्म करता है ना जो ओरी पावर होंगी जो इम्यून सिस्टम होंगे धरती का अग ला के फिर वो कहता तीन चार दिन क्यों बैल नहीं आने गए मोटर चलती है चली जाए और धड़ा मारो धार चलती तीन चार दिन छप्पड़ बनाता उन्हें भैन चो नेड़े तेड़े खर्चे अच्छे तो कि पानी अंदरों खिंचा होना उन्हें तीन चार दिनों के बेचारा उत्थे बैठा रोंदा सीगा तो बंदे आवाम सुनती नहीं सी गवर्नमेंट भी की करे बंदे आप ही नहीं समझते फिर है ना जब हम एक मेरी जिम्मेदारी बनती है कि मैं थोड़ा जा इनिशिएटिव या थोड़ा जा मैं इनपुट करा मैं आपका एफर्ट पाव ईमानदारी यार गवर्नमेंट सलीम तेल आप कह दिए आप सारे कहने फुद्दू है भैन चो गवर्नमेंट है ना लेकिन अगर आवाम थोड़ी जी थोड़ा जा मतलब ओरी वीडियो देख के थोड़ा दुख लगे कि यार नहीं स्टिल बंदे है चैलेंज करते हैं भी नहीं अगर अगर गवर्नमेंट ने रोकया तो असं कर करना ही करना वा है ना कि सब्जियां बूटियां कि किन्नी मतलब फसल आ गई किन्ने तरह की नवी टैक्नोलॉजी की जिन्हें घट पानी लगता वा ठीक है हाले कहना झोने की बारी भी नहीं हैगी झोना हाले महीना खंड ठहर के लगना वा लेकिन मां दे पुत ने पूरा ही तर करता जमीन छप्पड़ बनाया पिया से तो ਇਹ ਥੋੜਾ ਜਿਹਾ ਮਤਲਬ ਆਪਾਂ ਨੂੰ ਇਹ ਚੀਜ਼ ਤਾਂ ਸਿੱਖਣੀ ਚਾਹੀਦੀ ਹੈ ਹੁਣ ਤਾਂ ਨਾਲ ਇੰਨੀ ਅਵੇਅਰਨੈਸ ਆ ਸੋਸ਼ਲ ਮੀਡੀਆ ਤੇ ਹਰ ਕੋਈ ਨਹੀਂ ਨਹੀਂ ਯਾਰ ਕੋਈ ਸਿਖਾ ਰਿਹਾ ਸਾਰੇ ਹੀ ਰਿਟਰਨ ਆ ਇਹ ਜੀਆਂ ਡਿਵੈਲਪ ਕੰਟਰੀਆਂ ਦੇ ਵਿੱਚੋਂ ਸਾਰੇ ਹੁਣ ਇਸ ਟਾਈਮ ਵਸਨੀਕ ਨੇ ਸਾਰਿਆਂ ਨੂੰ ਸਿਸਟਮ ਦਾ ਪਤਾ ਔਰ ਕਿਹੜੀ ਚੀਜ਼ ਕਿਵੇਂ ਇਨਵਾਇਰਨਮੈਂਟ ਕਿੰਨਾ ਵੈਲਿਊਏਬਲ ਆ ਉਹਨੂੰ ਆਪਾਂ ਨੂੰ ਕਿੰਨੀ ਕੇਅਰ ਕਰਨੀ ਪੈਣੀ ਹੈ ਠੀਕ ਹੈ ਪਾਣੀ ਕਿੰਨਾ ਇੰਪੋਰਟੈਂਟ ਆ ਬਾਹਰਲੀਆਂ ਕੰਟਰੀਆਂ ਬਹੁਤ ਸੋਹਣਾ ਸੰਭਾਲਦੀਆਂ ਸਾਰਾ ਕੁਝ ਅਸੀਂ ਦੁਬਈ ਦੇ ਵਿੱਚ ਹਾਂ ਦੁਬਈ ਦੇ ਵਿੱਚ ਅਗਲੇ ग्रीनरी ला ला के पोल्यूशन कंट्रोल कर करके इन्होंने अपने वैदर इंप्रूव कर लिया अस थले पंजाब गर्मी ज्यादा होनी है इस वक्त इतने इन्नी गर्मी है नहीं हालांकि टाइम फेमस ही भी तुसी बाहर नहीं खड़ सकते दुबई के लेकिन इंप्रूव कर करके इनवायरमेंट इन्होंने मतलब वैदर ही चेंज कर लिया आप देखो होंगे ही है तो यार बनया ही होया वा तुम साफ सुथरा रखोगे तो इन्हें इंप्रूव होना ही होना लेकिन अपने अर्गन कोई वैल्यू है नहीं जिथे इन्हों कोई कुछ नहीं उग सकता रंबल आ पूरी चारे पासे
ਆ ਗ੍ਰੀਨਰੀ ਗ੍ਰੀਨਰੀ ਲਾਈ ਹੋ ਰੋਡਾਂ ਦੇ ਸਾਈਡਾਂ ਤੇ ਜਿੱਥੇ ਇਹਨਾਂ ਨੂੰ ਪੋਸੀਬਿਲਟੀ ਲੱਗਦੀ ਹੈ ਆਉਣ ਵਾਲਾ ਟਾਈਮ 60% ਗ੍ਰੀਨਰੀ ਕਰਨੀਆਂ ਨੇ ਹੋਰ ਦੁਬਈ ਦੇ ਵਿੱਚ ਹੁਣ ਤਾਂ ਹਿਸਾਬ ਆ ਲਓ ਫਿਰ ਕਿੰਨੀ ਪ੍ਰਾਇਓਰਟੀ ਦੇ ਰਹੇ ਨੇ ਸਾਰੇ ਸਵਾਏ ਆਪਣੇ ਕੰਟਰੀ ਨੂੰ ਛੱਡ ਕੇ ਤਾਂ ਇਹ ਚੀਜ਼ਾਂ ਆਪਾਂ ਨੂੰ ਥੋੜ੍ਹਾ ਜਿਹਾ ਦੇਖਣਾ ਪੈਣਾ ਵਾ ਸਲੀਮੇ ਹੈ ਨਾ ਇਹ ਘਰੋਂ ਸ਼ੁਰੂਆਤ ਕਰਨੀ ਪੈਣੀ ਆ ਵੀ ਥੋੜ੍ਹਾ ਦੇਖ ਕੇ ਸਟਾਰਟ ਆਪਣੇ ਆਪ ਤੋਂ ਕਰਨੀ ਪੈਣੀ ਆ ਚੀਜ਼ਾਂ ਬੰਦਿਆਂ ਨੂੰ ਸਿੱਖਣੀਆਂ ਪੈਣੀਆਂ ਚਲੋ ਆਹੀ ਦੇਰ ਦੀਆਂ ਗੱਲਾਂ ਸੀਗੀਆਂ ਥੋੜ੍ਹੀਆਂ ਜਿਹੀਆਂ ਅਤੇ ਹੁਣ ਆਪਾਂ ਚੱਲਦੇ ਹਾਂ ਜਿੱਥੇ ਜਾ ਰਹੇ ਹਾਂ ਤੁਹਾਨੂੰ ਬਾਹਰਲਾ ਇੱਕ ਰੋਡ ਦਾ ਮਾਹੌਲ ਦਿਖਾ ਦਿੰਦੇ ਹਾਂ ਐਜ਼ ਯੂਜੂਅਲ ਆਪਾਂ ਜਿਵੇਂ ਦਿਖਾਉਂਦੇ ਹੁੰਦੇ ਹਾਂ ਠੀਕ ਹੈ ਮਿਲਦੇ ਹਾਂ ਫਿਰ ਬਾਬਾ ਆਪਾਂ ਉੱਥੇ ਚੱਲੇ ਹਾਂ ਜਿੱਥੇ ਇੱਕ ਵਾਰੀ ਪੁਰਾਣੇ ਨਹੀਂ ਗਏ ਸੀ ਜਪਾਸ ਦੀ ਬਿਲਡਿੰਗ ਟੋਂ ਉੱਥੇ ਚਲੋ ਉੱਤਰ ਗਿਆ ਜਾ ਸਲੀਮ ਆਹ ਵਿਚਾਰਾ ਅੱਧਾ ਹੀ ਤੁਰਿਆ ਜਾਂਦਾ ਆਪਣੀ ਕੈਪਚਰ ਕਰਨ ਲਈ ਉਹ ਮਾਮੇ ਨੇ ਰੇਸ ਲਾ ਲਈ ਉਹਦੀ ਓਪਨ ਹੈ ਕਾਰ ਏਦਾਂ ਕਰਕੇ ਆਪਣੀ ਨਾਲ ਕਹਿੰਦਾ ਵੀ ਚਲੋ ਆ ਜਾਓ ਇਹਨਾਂ ਸੈਟਾਂ ਲੇਕਿਨ ਉਹਨੇ ਲਾ ਲਈ ਤਾਂ ਇੱਧਰ ਆਪਾਂ ਰੇਸ ਦਿੱਤੀ ਬਰਾਬਰ ਪਹੁੰਚੇ ਫਿਰ ਹੈਲੋ ਹਾਏ ਹੋਇਆ ਫਿਰ ਮਤਲਬ ਠੀਕ ਆ ਓਕੇ ਇਹ ਭਾਈ ਰੇਸ ਲਾਉਣ ਨੂੰ ਮਾਹਰ ਨੇ ਆਪਣਾ ਤਾਂ ਇੱਕ ਅੱਧਾ ਕੈਮਰਾ ਫਲੈਸ਼ ਵੱਜ ਗਈ ਤੇ ਮਹੀਨਾ ਦੁੱਖ ਰਹਿੰਦਾ ਇਹਨਾਂ ਇਹਨਾਂ ਨੂੰ ਪਤਾ ਨਹੀਂ ਫਰੀ ਫਰੂ ਹੀ ਹੋਣੇ ਆ ਨਾ ਤੁਸੀਂ ਉਹ ਪਿੱਛੇ ਤੁਹਾਨੂੰ ਕਲਿੱਪ ਦੇ ਕੇ ਆਉਣਾ ਮਤਲਬ ਕਿ ਮਾਹੌਲ ਰੋਡ ਨਾਲ ਦੇ ਉੱਤੇ ਆਉਣਾ ਸੋਹਣਾ ਅੱਛਾ ਵੀ ਵੀਰ ਅਸੀਂ ਉਹ ਆ ਗਏ ਹਾਂ ਏਰੀਏ ਦੇ ਵਿੱਚ ਜਿੱਥੇ ਅਸੀਂ ਆਉਣਾ ਸੀਗਾ ਹੈ ਨਾ ਅਤੇ ਤੁਹਾਨੂੰ ਬਿਲਡਿੰਗ ਦਾ ਦਿਖਾ ਦਿੰਦੇ ਹਾਂ ਮਾਹੌਲ ਜਾਂ ਪੁਰਾਣੇ ਵਾਲੇ ਥੰਬਨੇਲ ਪਾ ਦਾਂਗੇ ਹੈ ਨਾ ਬਿਲਡਿੰਗ ਦੀ ਫੋਟੋ ਕੱਢ ਕੇ ਇੱਥੇ ਸਾਡੇ ਚੱਕਰ ਵੱਜਦੇ ਰਹਿੰਦੇ ਨੇ ਪੇਪਰ ਵਰਕ ਥੋੜ੍ਹਾ ਕੰਮ ਚੱਲਦਾ ਰਹਿੰਦਾ ਸਾਡਾ ਹੈ ਨਾ ਤਾਂ ਕਰਕੇ ਸਾਡੀ ਇਹ ਏਰੀਏ ਦੇ ਵਿੱਚ ਆਉਣੀ ਜਾਣੀ ਲੱਗੀ ਰਹਿੰਦੀ ਹੈ ਕਿਉਂ ਸਲੀਮੇ ਮਾਹੌਲ ਬਹੁਤ ਵਧੀਆ ਬਿਲਡਿੰਗਾਂ ਬਹੁਤ ਸੋਹਣੀਆਂ ਨੇ ਮੈਂ ਚਾਹੁੰਦਾ ਤੁਸੀਂ ਸਾਡੇ ਨਾਲ ਆਓ ਤਾਂ ਦੁਬਈ ਦੇਖੋ ਇੰਡੀਆ ਵਾਲੇ ਹੋ ਪੰਜਾਬ ਵਾਲੇ ਹੋ ਅਗਰ ਤੁਸੀਂ ਆਉਣਾ ਚਾਹੁੰਦੇ ਹੋ ਤਾਂ ਮੋਸਟ ਵੈਲਕਮ ਆ ਸਾਡੇ ਵੱਲੋਂ ਆਪਦਾ ਆਉਂਦੇ ਮਿੱਤਰ ਆਉਂਦੇ ਆ ਆਪਦਾ ਹੋਟਲ ਬੁੱਕ ਕਰੋ ਆਪਦੇ ਪੈਸੇ ਖਰਚੋ ਆਪਦੇ ਵੀਜ਼ੇ ਕਢਾਓ ਇੰਜੋਏ ਕਰਕੇ ਜਾਓ ਨਹੀਂ ਨਹੀਂ ਯਾਰ ਆਉਂਦੇ ਆਪਣੇ ਕੋਲ ਮਿੱਤਰ ਯਾਰ ਦੋਸਤ ਸਟੇਅ ਕਰਕੇ ਜਾਂਦੇ ਆ ਵੀ ਆ ਕਾਲ ਕਰਦਾ ਅਗਲਾ ਬਈ ਆਹ ਹੋਟਲ ਦੇ ਵਿੱਚ ਅਸੀਂ ਹੈਗੇ ਹਾਂ ਅਤੇ ਆਪਾਂ ਉੱਥੇ ਜਾਂਦੇ ਹਾਂ ਸ਼ਾਮ ਨੂੰ ਹੈ ਨਾ ਜਾਂ ਜਦੋਂ ਵੀ ਟਾਈਮ ਮਿਲਦਾ ਫਿਰ ਉਹਨਾਂ ਨੂੰ ਘੁੰਮਣ 'ਚ ਆਸਾਨੀ ਹੋ ਜਾਂਦੀ ਕਿ ਆਪਾਂ ਨੂੰ ਪਤਾ ਨਾ ਮਾਹੌਲ ਆਪਾਂ ਤਾਂ ਇੱਥੇ ਰਹਿੰਦੇ ਇਹਨੂੰ ਕਿੰਨੇ ਸਾਲ ਹੋ ਗਏ ਅਤੇ ਤਾਂ ਇੱਦਾਂ ਮਾਹੌਲ ਹੁਣ ਤੁਹਾਨੂੰ ਬਿਲਡਿੰਗ ਦਿਖਾ ਦਈਏ ਆਹ ਏਰੀਏ ਦੇ ਵਿੱਚ ਨਾ ਚਹਿਰ ਪੈਰ ਬਹੁਤ ਹੁੰਦੀ ਹੈ ਦੁਪਹਿਰ ਨੂੰ ਚਹਿਰ ਪੈਰ ਤੋਂ ਸਮਝ ਗਏ ਹੋ ਸਟਾਰ ਆ ਗਈ ਬਿਲਡਿੰਗ ਬੋਰ ਨਹੀਂ ਹੋਣਾ ਬਿਲਡਿੰਗ ਦੇਖ ਕੇ ਕਿਉਂਕਿ ਬਹੁਤ ਜ਼ਿਆਦਾ ਵਾਰੀ ਦਿਖਾ ਚੁੱਕੇ ਹਾਂ ਅਸੀਂ ਸਾਡੇ ਇੱਥੇ ਚੱਕਰ ਬਹੁਤ ਵੱਜਦੇ ਨੇ ਹੁਣ ਆਪਾਂ ਕੀ ਕਰੀਏ ਡੇਲੀ ਰੂਟੀਨ ਵਲੌਗ ਦੇ ਵਿੱਚ ਆਪਾਂ ਐਕਸਾਈਟਡ ਬਣਾਵਾਂਗੇ ਇਹਨਾਂ ਨੂੰ ਲੇਕਿਨ ਸਾਨੂੰ ਆਉਣ ਵਾਲਾ ਟਾਈਮ ਮਤਲਬ ਸੈੱਟ ਹੀ ਹੋਊਗਾ ਇਨਸ਼ਾਅੱਲਾ ਹੈ ਨਾ ਸੈੱਟ ਕਰਕੇ ਫਿਰ ਆਪਾਂ ਹੋਰ ਇਹਨਾਂ ਨੂੰ ਵਲੌਗਸ ਨੂੰ ਐਕਸਾਈਟਡ ਬਣਾਵਾਂਗੇ ਵਧੀਆ ਤਰੀਕੇ ਨਾਲ ਹਾਲੇ ਫਿਲਹਾਲ ਤੁਸੀਂ ਮਤਲਬ ਡੇਲੀ ਰੂਟੀਨ ਲਾਈਫ ਹੀ ਦੇਖ ਸਕਦੇ ਹੋ ਸਾਡੀ ਅਗਰ ਉਹਨੂੰ ਤੁਸੀਂ ਦੇਖ ਕੇ ਐਪਰੀਸ਼ੀਏਟ ਕਰਦੇ ਹੋ ਤਾਂ ਥੈਂਕ ਯੂ ਸੋ ਮੱਚ ਤੁਹਾਡਾ ਬਹੁਤ ਬਹੁਤ ਧੰਨਵਾਦ ਕਿਉਂ ਸਲੀਮੇ ਦਿਲੋਂ ਧੰਨਵਾਦ ਦਿਲੋਂ ਧੰਨਵਾਦ ਬਾਬਾ ਮਿਲਦੇ ਹਾਂ ਪਾਰਕਿੰਗ ਸਾਨੂੰ ਮਿਲ ਜਾਣੀ ਹੈ ਸਾਡੀ ਕਿਸਮਤ ਬਹੁਤ ਚੰਗੀ ਹੈ ਓਕੇ ਕਿਹਾ ਸੀ ਨਾ ਪਾਰਕਿੰਗ ਸਾਨੂੰ ਅੰਦਰ ਵੜਦੇ ਹੀ ਮਿਲ ਜਾਣੀ ਕਿਸਮਤ ਸਾਡੀ ਬਹੁਤ ਚੰਗੀ ਆ ਆਹ ਨਿਕਲ ਲੱਗੀ ਗੱਡੀ ਅਤੇ ਹੁਣ ਆਪਾਂ ਲਾ ਦੇਣੀ ਆ ਪਾਰਕਿੰਗ
ਇਹ ਖੇਡ ਹੀ ਸਾਰੀ ਕਿਸਮਤ ਦੀ ਆ। ਮੈਨੂੰ ਲੱਗਦਾ ਨੀ ਹਾਰਡ ਵਰਕ ਕੋਈ ਨਾਂ ਦੀ ਚੀਜ਼ ਹੈ। ਧੁੱਪ ਬੜੀ ਆ, ਘਰੇ ਚੱਲਦੇ ਆ। ਕਿਹੜੀ ਸ਼ੌਪ ਤੇ ਚੱਲ ਦੇਖ ਲਾਂਗੇ, ਤੈਨੂੰ ਭੇਜੀ ਸੀ ਮੈਂ ਉਹ ਤੇ ਟਿਕਟਾਂ। ਚਲੋ ਅਗਰ ਨੈਕਸਟ ਕੋਈ ਪ੍ਰੋਗਰਾਮ ਬਣਦਾ ਫਿਰ ਆਪਾਂ ਦੇਖ ਲੈਂਦੇ ਕੀ ਮਾਹੌਲ ਆ, ਹੈ ਨਾ। ਅਤੇ ਰਾਹ ਦੇ ਵਿੱਚ ਹੀ ਆ ਸਾਰਾ ਕੁਝ। ਚਲੋ ਫਿਰ ਮਿਲਦੇ ਹਾਂ, ਬਾਬਾਸ। ਬੜੀ ਹੋਰ ਹੀ ਸਮੈਲ ਜੀ ਆ ਰਹੀ ਹੈ ਗੱਡੀ ਦੇ ਵਿੱਚ, ਜਦੋਂ ਅਸੀਂ ਬੈਠੇ ਹਾਂ ਘਰੋਂ ਤੁਰੇ, ਸਮਝ ਨਹੀਂ ਆਉਂਦਾ ਬਈ ਸਮੈਲ ਹੈ ਕਾਹਦੀ। ਉਹਦੀ ਵਿੰਟ ਦੇ ਵਿੱਚੋਂ ਆ, ਅੱਗੇ ਪਿੱਛੋਂ ਸਾਰੀਆਂ ਸੀਟਾਂ ਚੈੱਕ ਚੁੱਕ ਕਰ ਲਈਆਂ ਸੀ, ਮਤਲਬ ਸਾਰਾ ਕੁਝ ਚੈੱਕ ਕਰ ਲਿਆ ਵੀ ਨਹੀਂ ਆ ਇੱਥੇ ਕੋਈ ਕੈਮੀਕਲ ਜਿਵੇਂ ਹੁੰਦਾ ਨਾ ਇਹਨਾਂ ਟਾਈਪ ਜਿਹਾ, ਉਹ ਟਾਈਪ ਜਿਹਾ। ਹੁਣ ਦਿਮਾਗ ਆਇਆ ਵੀ ਇਹਨੇ ਹੁਣ ਦੱਸਿਆ ਵੀ ਥਿੰਨਰ ਪਿਆ ਗੱਡੀ ਦੇ ਵਿੱਚ ਪਿੱਛੇ, ਡਿੱਗੀ ਦੇ ਪਿਆ। ਹਾਂ ਡਿੱਗੀ 'ਚ ਰੱਖਿਆ, ਉਹਦੀ ਸਮੈਲ ਚੜ੍ਹਦੀ ਆ। ਥਿੰਨਰ ਦੀ ਹੈ ਨਾ, ਥਿੰਨਰ ਆ, ਪੱਕਾ ਥਿੰਨਰ ਆ, ਥਿੰਨਰ ਕਨਫਰਮ ਥਿੰਨਰ ਆ। ਉਹ ਮਿਲਿਆ ਜਾਂਦਾ ਡੁੱਲ ਗਿਆ ਗੱਡੀ 'ਚ, ਹੈਂ, ਅਤੇ ਉਹ ਤਰੀ ਸਰਕੂਲੇਟ ਹੋ ਰਿਹਾ ਹਵਾ ਦੇ ਵਿੱਚ। ਇਹ ਸਿਹਤ ਲਈ ਬਹੁਤ ਹਾਨੀਕਾਰਕ ਹੁੰਦੇ ਆ ਚੀਜ਼ਾਂ, ਇਹ ਚੀਜ਼ਾਂ ਰੱਖਣੀਆਂ ਨਹੀਂ ਚਾਹੀਦੀਆਂ। ਚਲੋ ਫਿਰ ਆ, ਮੈਂ ਕਿਹਾ ਇੰਪੋਰਟੈਂਟ ਇਨਫੋਰਮੇਸ਼ਨ ਦੇ ਦਿੱਤਾ ਤੁਹਾਨੂੰ ਮੈਂ, ਕਿੰਨੀ ਸੋਹਣੀ ਇਨਫੋਰਮੇਸ਼ਨ ਹੈ ਦੇਤੀ ਆਪਾਂ, ਹੈ ਨਾ ਜੀ। ਚਲੋ ਠੀਕ ਆ, ਘਰ ਪਹੁੰਚ ਗਏ ਜਿੱਥੋਂ ਆਪਾਂ ਚੱਲੇ ਸੀ ਉੱਥੇ ਆ ਗਏ, ਹੈ ਨਾ, ਤੁਰ ਕੇ। ਅਤੇ ਗੱਲ ਉਹੀ ਆ, ਅਲੀ ਦਾ ਬੈਗ ਗਿਆ, ਮੁੰਡੇ ਦਾ ਬੈਗ ਪਿਆ ਵਾ ਇੱਥੇ। ਅਤੇ ਕਿਹੜੀ ਆ ਨਾ ਇਹ ਬੱਸ ਦੇ ਰਾਹ ਦੇ ਲਈ, ਦੋ ਘੰਟੇ ਸਾਨੂੰ ਗੱਡੀ ਚ ਹੋ ਗਿਆ ਬੈਠਿਆਂ ਨੂੰ, ਤੇ ਅਸਫਾਲਟ ਕਿੱਥੋਂ ਆ ਰਹੀ ਹੈ, ਕਿੱਥੋਂ ਆ ਰਹੀ ਹੈ ਭਾਈ, ਥਿੰਨਰ ਦੀ ਸਮੈਲ ਕਿੱਥੋਂ ਆ ਰਹੀ ਹੈ, ਤੇ ਫਾਈਨਲੀ ਵੀ ਗਾਰਡ ਹੈ। ਚੱਲ ਵਧੀਆ ਹੋ ਗਿਆ, ਚਲੋ ਜੀ ਹੁਣ ਮਿਲਦਾ ਤੁਹਾਨੂੰ ਘਰੇ, ਹੈ ਨਾ। ਚਲੋ ਹੋਰ ਚੱਲੀਏ।